حیران ودا ملک الموت او حسین نو آکھے اے تیرے اکبر دا ارما. جنہاں سوچ ہویا ہے کہ محرم سفر تو بعد پتراں نو سہرے پاونے ہیں انہاں دے نال گل اتار جوانی ہائے چڑھ پوے تے کما پیو ہن پرنے دے کل سنگتی ساتھی اور رل مل کے اون کو سیرا سگن دا پین شبیر تے زینب ہائے مس لہندے دی رہتا تو لہنا کولین دے جڈا بنرا کھاریوں ہائے لے گیا ہارے ہاتھ تے پیر بنے. دس محرم میں ذاکر دے پڑھن دی لوڑ نہیں ہے. عزادار ماتمی کثیر تعداد تشریف فرماؤ. بزرگاں دا بندے بے شک او سائن پردے چائی بیٹھی او سی پتر دی مکان جھلن. عزاداروں پردہ پیا چمی چھیکڑی واری مس اکبر دی کھڑا پتر نو پگ بدھواوے سہرے دی جاتے علی اکبر دی کھڑا تا تو لہنا کولا اے منظر دیکھ کے سین معصوما کھڑی پیو کو یاد ڈواوے توڑے ہن تاں کہکوں وہ بھیج مدینے جیڑا سغرا کو گھنے آوے. چھونجا ملکاں دی فوج آئی 36 قبیلیاں دے بندے ہن 9 لاکھ دی تعداد آئی 30,000 نیزہ 60,000 تلوار 90,000 پتھر تے کلہ حسین. اس 9 لاکھ دے ہجوم نے اس غریب نو کیویں مارے سی جیندے چھڑانا لئی کوئی نہ. جس مظلوم 71 لاش 120 لاش چاہیے بندے جنازہ چاہ کے ٹر دیں تو لوگ کیا کر دیں جنازے دے وارث ان جنازہ چاون نہیں دیں دے. اول تو اسے ہمت ہی نہیں ہوندی کہ جنازے نار رل کے ٹرے ان لوگ نپی ودے اسن کدوں سجیوں کدوں کھبیوں اکھے سن حوصلہ کر اللہ دا مال آئی اس کان دعا مانگ. عزادارا آمن زمانے تے کوئی پیو وکھا جس پتر دی لاش چاہیے ہوئے تے اندے پیو نو لوگا ماریا ہوئے. ایک اکبر آ جڈا اکبر دی لاش چاہی ویندا ہا کوئی سجیو مریندا ہا. جڈا اکبر نو چیندی جا تے لوگاں شبیر نو مارے وط وطن والے پاسے منہ کر کے آدھا ہے نانا دین بچیا یا کوئی نہ. بہو سونا پتر ہائی حسین دا علی اکبر لکھاں جوان ٹرن تک حسین دا اکبر نہیں بھول سکدا. جوان سکھ دے جو اسی جوانی ہنڈائیے پر علی اکبر بادشاہ او مظلوم ان کہ جوانی سکھ دی رہی کہ علی اکبر بادشاہ من ہنڈائے. شکل بالکل رسول والی مدینے دے بازار چگر اکبر اس سجاد دے ہاتھ چھت پا کے ٹرن ہاں تو لوگ جڑے ہیں نا مدینے دے او دکانہ چھوڑ دیں دے ہاں تو پھر بندے آدھے ہیں یار تسی اپنا کم کرو حسین دے دو پتر ہیں وہ آدھے ہیں کم ہوندے راسن اینا کوئی نت مدینے دیاں گلیاں ہوئے سٹورنا وہ ایڈے سونے کوئی روز روز مدینے دیاں گلیاں چاہ گے.
ਅਜ਼ਾਦਾਰੋ ਜਦਾਂ ਸਾਂਗਾ ਜਾ ਰਹੀਆਂ ਨਾ ਸ਼ਾਮ ਵਾਲੇ ਪਾਸੇ, ਤੋ ਇੱਕ ਰਾਹਿਬੇ ਜਿਹੜਾ ਮਕਾਨ ਦੀ ਛੱਤ 'ਤੇ ਖਲੋ ਕੇ ਇਬਾਦਤ ਪਿਆ ਕਰਦਾ ਸੀ, ਅਤੇ ਉਹਦੀ ਨਿਗਾਹ ਜਿਵੇਂ ਜੋ ਪਈ ਹੈ ਸਾਂਗਾ 'ਤੇ, ਦੌੜ ਕੇ ਆਇਆ ਅਤੇ ਸਿਮਰ ਮਲਾਉਣ ਦੇ ਨੇੜੇ ਆ ਕੇ ਪਿਆ ਤਾਂ ਮੈਂ ਸਾਂਗਾ ਵੇਖਣਾ ਚਾਹੁੰਦਾ ਅਤੇ ਪੁੱਛਣਾ ਚਾਹੁੰਦਾ ਕਿ ਸਰ ਕਹਿੰਦੇ ਨੇ। ਉਹ ਪਹਿਲੇ ਆਇਆ, ਉਸ ਆਖਿਆ ਇਹ ਜਿਹੜਾ ਕੁਰਾਨ ਆਉਂਦਾ ਪੜ੍ਹਦਾ ਸੀ ਇਹ ਕੌਣ ਹੈ? ਉਸ ਆਖਿਆ ਇਹ ਇਹਦਾ ਨਾਮ ਹੁਸੈਨ ਹੈ। ਉਸ ਆਖਿਆ ਚਾਹੁੰਦਾ ਕੀ ਆ? ਉਸ ਆਖਿਆ ਇਹ ਹਕੂਮਤ ਮੰਗਦਾ ਸੀ ਅਤੇ ਅਸੀਂ ਆਪਣੇ ਬਾਦਸ਼ਾਹ ਦੇ ਹੁਕਮ 'ਤੇ ਲਿਹਾਜ਼ਾ ਅਸੀਂ ਇਹਨੂੰ ਕਤਲ ਕਰ ਦਿੱਤਾ, ਇਸਦੇ ਭਰਾ ਵੀ ਮਾਰ ਦਿੱਤੇ ਨੇ, ਇਸਦੇ ਪੁੱਤਰ ਵੀ ਮਾਰ ਦਿੱਤੇ ਨੇ। ਅੱਛਾ ਇਹ ਹਕੂਮਤ ਮੰਗਦਾ ਸੀ। ਰਾਹਿਬ ਟੁਰਦਾ ਟੁਰਦਾ ਅਗਲੀ ਸਾਂਗ ਦੇ ਹੇਠ ਆਇਆ, ਜਿਹੜੇ ਵੇਲੇ ਜਨਾਬੇ ਅਲੀ ਅਕਬਰ ਦੇ ਸਿਹਰ ਵਾਲੀ ਸਾਂਗ 'ਤੇ ਨਿਗਾਹ ਪਈਏ ਨਾ, ਇੱਥੇ ਕੈਫੀਅਤ ਸਮਝਣਾ ਅਜ਼ਾਦਾਰੋ। ਅਲੀ ਅਕਬਰ ਦਾ ਸਰ ਵੇਧਾ ਹੈ, ਕਦੀ ਸਜਿਓਂ ਵੇਦਾ ਹੈ, ਕਦੀ ਖੱਬਿਓਂ ਵੇਦਾ ਹੈ, ਕਦੀ ਸੋਹਣੇ ਵਿੰਗਰੇ ਵਾਲ ਵੇਦਾ ਹੈ। ਵਾ ਤਰੀਖੇ ਕਦਮ ਚਾਹ ਕੇ ਮਜ਼ਲੂਮ ਦੀ ਸਾਂਗ ਹੇਠ ਆ ਕੇ ਆਦਾ, ਓਏ ਕੀ ਕਰਨਾ ਆਈਆ ਹਕੂਮਤਾਂ ਨੂੰ, ਐਡਾ ਸੋਹਣਾ ਪੁੱਤਰ ਮਰਾ ਛੋੜਿਆ ਹੀ। ਕਪੀਓਂ ਜਾਂ ਰੱਗਾਂ 'ਚੋਂ ਆਵਾਜ਼ ਆਇਆ, ਰਾਹਿਬ ਤਾਨੇ ਨਾ ਮਾਰ ਦੀਨ ਨਹੀਂ ਬਚਦਾ। ਹੌਲੇ ਹੌਲੇ ਆਵਾਜ਼ ਆਇਆ, ਤੂੰ ਜੋ ਦੀਨ ਬਚੇ ਨੇ, ਤੂੰ ਕੋਈ ਮਦੀਨੇ ਵਾਲਾ ਹੁਸੈਨ ਹੈ। ਆਵਾਜ਼ ਆਉਂਦਾ, ਮੈਨੂੰ ਸੁਝਾਉਣ, ਮੈਂ ਉਹ ਹੁਸੈਨ ਹੈ। ਰੋਂਦਾ ਉਹ ਨੇ ਜਿਹਦਾ ਕੋਈ ਨੁਕਸਾਨ ਹੋਵੇ। ਬਾਬਾ ਦੇ ਸਾਹਮਣੇ ਆ ਕੇ ਜਨਾਬੀ ਅਲੀ ਅਕਬਰ ਫਰਮਾਇਆ, ਬਾਬਾ ਮੌਤ ਦੀ ਇਜਾਜ਼ਤ। ਸੈਦ ਫਰਮਾਇੰਦਾ ਹੈ, ਔਰ ਵਾਹਿਦ ਸ਼ਹੀਦ ਹਨ ਜਨਾਬੇ ਅਲੀ ਅਕਬਰ ਕਿ ਜਿਨ੍ਹਾਂ ਦੇ ਟੁਰਨ 'ਤੇ ਮੌਲਾ ਇਮਾਮ ਹੁਸੈਨ ਅਲੈਹ ਸਲਾਮ ਅਰਸ਼ ਵਾਲੇ ਪਾਸੇ ਮੂੰਹ ਕਰਕੇ ਆਖਿਆ, ਗਵਾਹ ਰਵੀ ਉਹਨੂੰ ਪਿਆ ਟੁਰਦਾ ਜਿਹੜਾ ਬੋਲਦਾ ਵੀ ਮੁਹੰਮਦ ਆ ਰਿਹਾ। ਬਾਬਾ ਮਾਲੀ ਜੋ ਬਾਗ ਲੈਂਦੇ ਨੇ, ਕਿਆ ਹਰ ਬੂਟਾ ਫਲ ਦਿੰਦਾ ਹੈ? ਠੀਕ ਹੈ, ਦਾਦਾ ਅਕਬਰ ਜੇ ਸੱਚ ਪੁੱਛਦਾ ਹੈ ਤਾਂ ਕੋਈ ਕੋਈ ਬੂਟਾ ਫਲ ਨਹੀਂ ਦਿੰਦਾ। ਸਈਦ ਦਾਦਾ, ਬਾਬਾ ਵਤ ਮਾਲੀ ਦੀ ਕਿਵੇਂ ਨਿਭਦੀ ਹੈ? ਆਵਾਜ਼ ਆਇਆ, ਵਤ ਜਿਵੇਂ ਨਿਭਦੀ ਹੈ ਨਿਭੈਂਦੇ ਨੇ। ਹੱਥ ਬੰਨ ਕੇ ਆਦਾ, ਬਾਬਾ ਵਤ ਤੁਸਾਂ ਨਿਭਾਓ, ਮੈਂ ਮੈਦਾਨ ਦੋਵੇ ਨਾ। ਸਈਦ ਦਾਦਾ, ਮਾਵਾਂ ਦਾ ਸਲਾਮ ਕਰ ਲੈ, ਭੈਣਾਂ ਦਾ ਸਲਾਮ ਕਰ ਲੈ। ਆਲੀਆ ਦੇ ਖੈਮੇ ਦੇ ਦਰ 'ਤੇ ਆਏ, ਆਇਤ ਕੁਰਾਨ ਦੀ ਪੜ੍ਹੀ ਇਸ ਵਲੀਅਤੁਲ ਉਜ਼ਮਾ ਸੈਣ ਨੇ ਗੱਲ ਕੀਤੀ ਹੈ। ਮੇਰੀ ਸੈਣ ਫਰਮਾਇਆ, ਅਕਬਰ ਤੇਰਾ ਚਾਚਾ ਅਬਦੁੱਲਾ ਇਬਨ ਜਾਫਰ ਤਿਆਰ ਜਦੋਂ ਵੀ ਕਿਸੇ ਗੈਰ ਮੁਲਕ ਤਜਾਰਤ 'ਤੇ ਵੰਝੇ ਹਾਂ, ਸਾਰਿਆਂ ਤੋਂ ਪਹਿਲੇ ਮੇਰੇ ਕੋਲ ਆਉਂਦੇ ਹਨ, ਆਉਂਦੇ ਹਨ ਆਲੀਆ, ਵੱਡੇ ਪਿਓ ਦੀ ਧੀ ਹੈ। ਮੈਂ ਫੁਲਾਮ ਮੁਲਕ ਤਜਾਰਤ 'ਤੇ ਜਾ ਰਿਹਾ, ਅਗਰ ਆਖੋ ਤਾਂ ਤੁਹਾਡੇ ਵਾਸਤੇ ਚਾਦਰਾਂ ਲੈ ਆਵਾਂ। ਅਕਬਰ, ਮੈਨ ਤੇਰੀ ਲੱਥੀ ਦਾੜੀ ਦੀ ਕਸਮ ਹੈ, ਮੈਂ ਚਾਦਰਾਂ ਨਾ ਮੰਗਵੈਂਦੀ, ਮੈਂ ਆਦੀ ਆਵੀਂ। ਆਉਣ ਦਾ ਬਾਬਾ, ਕਿਆ ਉਸ ਮੁਲਕ ਸਿਹਰੇ ਨਹੀਂ ਬਣਦੇ? ਅਕਬਰ, ਮੈਂ ਹਰ ਮੁਲਕ ਦੀਆਂ ਪੁਸ਼ਾਕਾਂ, ਹਰ ਮੁਲਕ ਦੇ ਸਿਹਰੇ, ਹਰ ਮੁਲਕ ਦੇ ਗਾਣੇ ਮੈਂ ਤੇਰੇ ਵਾਸਤੇ ਮੰਗਵਾਏ, ਵਕਤ ਮੋਹਲਤ ਨਹੀਂ ਦਿੱਤੀ, ਨਾਨੇ ਦਾ ਬਚਾਵਣੇ ਦੀਨ। ਅਲੀ ਦੀਆਂ ਧੀਆਂ ਅਤੇ ਨੌਵਾਂ, ਜਲਦੀ ਕਰੋ, ਇਹ ਸੰਦੂਕਾਂ ਦੇ ਦਰ ਲਹਾਓ। ਉਹ ਸਾਰੇ ਜਿਹੜੀਆਂ ਪੁਸ਼ਾਕਾਂ ਨੂੰ ਜ਼ਮੀਨ 'ਤੇ ਰੱਖੀਆਂ, ਅਤੇ ਮੇਰੀ ਸੈਣ ਫਰਮਾਇਆ, ਅਕਬਰ ਇਹਨਾਂ 'ਤੇ ਇੱਕ ਵਾਰੀ ਟੁਰਦਾ ਵੀ ਜਾ ਅਤੇ ਟੁਰਦਾ ਵੀ ਆ। ਉਸ ਵੇਲੇ ਜਨਾਬ ਅਲੀ ਅਕਬਰ ਫਰਮਾਇਆ, ਅੰਮਾ ਇਹ ਸਿਹਰੇ ਤੇਰੀ ਮਿਹਨਤ ਨੇ? ਬੀਬੀ ਫਰਮਾਇਆ, ਅਕਬਰ ਅਤੇ ਤੂੰ ਮੇਰੀ ਮਿਹਨਤ ਨੇ? ਮੈਂ ਤਾਂ ਤਿੰਨ 18 ਸਾਲ ਬੁਰਗੇ 'ਚ ਪਲੇਂਦੀ ਰਹੀ ਆ। ਅਜ਼ਾਦਾਰੋ, ਮਿਲ ਗਈ ਇਜਾਜ਼ਤ। ਸੈਦ ਫਰਮਾਇੰਦੇ, ਅੱਬਾਸ ਵੇਖੇ ਨਾ, ਦਾੜੀ ਤਾਂ ਸੋਹਣੀ ਨਾ ਹੀ ਲੱਥੀ। ਅੱਬਾਸ, ਅੱਜ ਅਕਬਰ ਸਮਝ ਕੇ ਨਹੀਂ, ਇਹ ਬਣੇ ਮੁਹੰਮਦ, ਤੂੰ ਬਣ ਅਲੀ। ਅੱਬਾਸ, ਅੱਜ ਮੇਰੇ ਅਕਬਰ ਵਾਸਤੇ ਘੋੜਾ ਲਾਇਆ। ਹਜ਼ਰਤ ਅਬੁਲ ਫਜ਼ਲ ਅੱਬਾਸ ਅਕਬਰ ਵਾਸਤੇ ਘੋੜਾ ਲੈ ਕੇ ਆਏ। ਥੋੜ੍ਹੀ ਅਸਦੀ ਆਵਾਜ਼ ਖੋਲ ਪਈ। ਘੋੜਾ ਲੈ ਕੇ ਆਏ, ਅਜ਼ਾਦਾਰੋ ਤੁਸੀਂ ਅੱਜ ਦੇ ਦੌਰ ਕੋਈ ਦੀ ਕਦੀ ਵੇਖਿਓ ਸੀ ਕਿ ਕੋਈ ਪਿਓ ਪੁੱਤਰ ਵਾਸਤੇ ਕਾਰ ਦਾ ਦਰਵਾਜ਼ਾ ਖੋਲ੍ਹੇ? ਐਸਾ ਨਹੀਂ ਹੋ ਸਕਦਾ, ਪੁੱਤਰ ਜਿਹੜਾ ਬੁਲੰਦ ਮਕਾਮ ਹਾਸਲ ਕਰ ਲਵੇ, ਆਖਿਰ ਪਿਓ ਵਿਲਾਇਤ ਦਾ ਦਰਜਾ ਰੱਖਦਾ ਹੈ, ਵਲੀ ਦਾ ਦਰਜਾ ਰੱਖਦਾ ਹੈ।
वत प्यू होवे हुसैन जया पंजा चू छेकड़ी होवे गोदे सैयदा दा पलोड़ा होवे जिन चुमदा मुहम्मद ना थकदा होवे ते इस्लाम ते मजहब अक्का दा सेरा होवे भैणा ते गाजी दे वेध्यां गरीब अली अकबर दे घोड़े दी रकाब छत पाया सैयदा दे चाड़ा मेरा लाजे दा मेहमान बचड़ा सैयदा दे चाड़ा करबला द गरीब चढ़ावण आई सैयदा दे बाबा रका बिच पैर किवें बावा तलियो हथे जिन मोहम्मद जुमदा सैयदा दे मेरा लाज अकबर नहीं नाना मोहम्मद बन के चाड़ा अजादारो अकबर रका बिच पैर पाया है ओ भज पइए जिन टुरन दवाल नाइया दा ज़ैनब दिनिया तई जो मैं चढ़ावा कलसूम दिनिया तई जो मैं चढ़ावा सारिया तू पहले दो मेंदिया ले हाथ रकाब ते आए जेड़ी आदी आई चढ़ा मैं रात दी परनी बैन चढ़ावण आईया आवाज़ा दईया अरमान न मेरे पेके रह गए अजादारो एक मंजिल बुलंद करो आखरी वैन रोंदा हो अने जिंदा कोई नुकसान होवे करबला च पहली दफा अब्बास सिर तू मामा लहाया है सैयदा दे अकबर लाल घोड़ा टोर मता मेरी कोई बहन मर जावे अजादारा अकबर घोड़ा टोरे है कल्ला नहीं टुरया करबला द गरीब नाल टुरया है अकबर दा घोड़ा इतनी तेज होया है हुसैन मुंह दे बार जनया है गाजी पग लहाइए हुसैन दया कदमा ते ला के आद क्यों टुर दे पुत्र दी हाय कांडवे दड मार के पुतार वाला चा मेरा टोर चा फजाल हाय मौत दे पासे मसलांदा पुतार बचा जा अजादार अकबर मैदान चाया सोनी जंग वदा करेंदा दूर दूर तई आवाज आवे खड़ के लड़ो तुसा मेरे बाबे नु गरीब समझे है आवाज आवे खड़ के लड़ो तुसा मेरे चाचे नु गरीब समझे है अजादारो या एक जालिम आदा अकबर तू जंग वदा करें मां दे खैमे नु आग लग गई है अकबर मोड़ के डिठा है हसीन बरछी मारी है बरछी दा लगना अकबर तू जीन छुट्टी है हुसैन दी केड़ी हालत है कोनिया दे बार वदा टुरदा है नौ लाख ज्यादा वदा है काए डिठा होवे ओ मेरे नाने नो मस्जिद अकसा तू लांदा इंज ना लाना जिवें मात लहाया मेरा अज तू आप सियादा सैयदा दे कुछ रहम करो ओ मेरी गुरबत ते मैनू अकबर नजार नहीं आंदा अजादारो सिमर लान करके आद प्यो पुत्रा दे दरमियान घोड़े बजाओ हुसैन अकबर नजर ना आवे जिदे टुरदे अगू फौजा जिदे टुरदे अगू फौजा जदा पुत्र नजर नहीं आया हुसैन खैमिया दो मुंह की दे सैयदा दे लैला पुत्र मरींदा पियो वे मां दुआ करे अल्लाह मां दी दुआ रद नहीं करदा दुआ मांग शाला मैन अकबर नजर आ जावे ओ जेड़े मातमी हो मातम दी दावत पिया देना मां खैमे दे दर तू खलो के वाल खोले चादर दा इशारा करके अदिए भावे औखा लथा है ओ कुछ बोल अकबर प्यो रुल गई वेचा
ਸਹਾਰਾ ਦੇ ਨਹੀਂ ਟੁਰ ਸੰਗਦਾ ਹੇ ਜਾਣ ਜਾਣ ਪਾਉਂਦਾ ਇਸ ਹੱਥ ਵਿੱਚ ਖਾਦ ਸੁਗਰਾ ਦਾ ਹੁਸੈਨ ਪੁੱਤਰ ਦੀ ਲਾਸ਼ ਤੇ ਆਇਆ ਹੈ ਗਰੀਬ ਰੁਨੈ ਤੇ ਦਾੜੀ ਚੁੰਮ ਗਿਆ ਦੇ ਬਹੁ ਔਖਾ ਆਇਆ ਉਹ ਤੇਰੀ ਲਾਸ਼ ਉਤੇ ਮੇਰਾ ਅਕਬਰ ਪੁੱਤਰ ਜਵਾਨੇ ਉੱਠੀ ਦੇਖਤਾ ਸਹੀ ਮੇਰੇ ਪੱਗ ਜਾਣ ਪਈਏ ਮੇਰਾ ਲਾਜ਼ੇਦਾ ਮਹਿਮਾਨ ਹੈ ਅਜ਼ਾਦਾਰ ਹੋ ਜਿਤਨੇ ਗਾਜ਼ੀ ਦੇ ਨੌਕਰ ਬੈਠੇ ਹੋ ਜਿਤਨੇ ਅਲੀ ਅਕਬਰ ਦੇ ਮਾਤਮੀ ਬੈਠੇ ਹੋ ਇੱਕ ਵਾਰੀ ਹੱਥ ਬੁਲੰਦ ਕਰੋ ਜਿਤਨੇ ਮਾਤਮੀ ਹੋ ਇੱਕ ਵਾਰੀ ਹੱਥ ਬੁਲੰਦ ਕਰੋ ਅਜ਼ਾਦਾਰ ਹੋ ਇਸ ਜੁਮਲੇ ਤੇ ਮੇਰੇ ਨਾਲ ਵਾਅਦਾ ਕਰੋ ਸਿਰ ਤੇ ਮਾਤਮ ਦਾ ਪੁਰਸਾ ਪੜਸੋ ਅਜ਼ਾਦਾਰ ਹੋ ਮੇਰਾ ਅੱਲਾ ਗਵਾਏ ਮੈਂ ਦੁਆ ਮੰਗਦਾ ਮੇਰਾ ਅੱਲਾ ਸ਼ਾਲਾ ਕਿਸੇ ਪਿਓ ਦਾ ਜਵਾਨ ਪੁੱਤਰ ਨਾ ਮਰੇ ਬਾਂਧ ਮੈਂ ਪੜਨਾ ਹੈ ਮਾਤਮ ਤੈਂ ਕਰਨਾ ਹੈ ਤਾਈ ਦਾ ਪਿਆ ਦਾ ਹਾਏ ਮਸਲਾਂ ਦਾ ਪਿਆ ਮਰਦਾ ਹੋਵੇ ਪਿਓ ਖੜਦਾ ਹੈ ਪੁੱਤਰ ਤੂੰ ਦੂਰੇ ਖੁੱਲ ਪਗਿਓ ਦੀ ਦੇ ਹਾਏ ਪੇਚ ਵੈਂਦੇ ਨਵਾ ਜੋਕ ਵੈਂਦੀਏ ਕਮਾਰ ਜ਼ਰੂਰ ਕੁੱਲ ਦੁਨੀਆ ਵਿੱਚ ਹਾਏ ਸਾਬਰਾਂ ਦਾ ਸੁਲਤਾਨ ਜਿਹੜਾ ਮਸ਼ਹੂਰ ਉਹ ਵੀ ਤਲੀਆਂ ਕੇ ਪੁੱਛਦਾ ਕਿਥ ਲੱਤਾਂ ਅੱਖੀਆਂ ਦਾ ਨੂਰ ਅਜ਼ਾਦਾਰੋ ਪਿਓ ਪੁੱਤਰ ਨੂੰ ਜਾਇਆ ਹੈ ਖਿਆਮ ਵਾਲੇ ਪਾਸੇ ਟੁਰਿਆ ਹੈ ਅਜੇ ਆਲੀ ਹੁਸੈਨ ਦਾ ਖੈਮਾ ਚੰਦ ਕਦਮ ਦੂਰ ਆਏ ਯਾ ਪੁੱਤਰ ਪਿਓ ਦੇ ਹੱਥਾਂ ਤੇ ਦੁਨੀਆ ਤੂੰ ਟੁਰ ਗਿਆ ਬਜ਼ੁਰਗ ਜ਼ਾਕਰਾਂ ਦਾ ਬੰਦੇ ਉਹ ਪੜਦੇ ਆਉਂਦੇ ਆਇਨ ਗਰੀਬ ਰੋ ਰੋ ਕੇ ਬੈਠਾ ਦੇ ਇੱਕ ਸਨ ਜ਼ੈਫੇ ਉਹ ਦੂਜਾ ਮੁਲਕ ਪਰਾਇਆ ਤ੍ਰੀਜਾ ਆਸਰਾ ਬਜ ਗਿਆ ਮੈਂ ਹੱਥੋਂ ਬਾਦ ਉਹ ਉਡਾ ਬੈਠਾ ਕਿਆ ਦੇ ਕਿਆ ਬਣ ਗਿਆ ਅਜ਼ਾਦਾਰੋ ਇਹੋ ਸ਼ਹੀਦ ਜਿਸ ਨੂੰ ਕਾਤਿਲ ਵਿੱਚ ਖਮਾਰ ਕਰੁਨਾ ਹੈ ਜਿਹੜੇ ਵੇਲੇ ਹਸੀਨ ਬਿਨ ਨਮੀਰ ਬਰਛੀ ਮਾਰੀਏ ਬਰਛੀ ਸੀਨੇ ਚ ਬੰਨ ਛੋੜੀਏ ਅਜ਼ਾਦਾਰੋ ਜਿਹੜੇ ਵੇਲੇ ਬਰਛੀ ਲੱਗੀ ਹੈ ਅਕਬਰ ਦੇ ਚਿਹਰੇ ਤੋਂ ਨਕਾਬ ਹਟਿਆ ਹੈ ਇਹ ਕਮੀਨਾ ਰੋ ਰੋ ਕੇ ਪਿਆ ਦੇ ਮੈਂ ਭੁੱਲ ਗਿਆ ਇਹ ਅਕਬਰ ਨਹੀਂ ਘਰ ਬੈਠਾ ਕਤਾ ਨਬੀ ਦਾ ਮੈਂ ਅਕਬਰ ਸਮਾਰ ਕੇ ਤਰੋੜ ਦਿੱਤਾ ਇਹਦੇ ਸੀਨੇ ਫਲ ਬਰਛੀ ਅਬ ਆਪਕੇ ਸਾਹਮਣੇ ਸਰਕਾਰ ਅਲਾਮਾ ਮੁਨੱਵਰ ਅਬਾਸ ਜੈਦੀ ਸਾਹਿਬ